एक ओंकार, एक ओंकार, सत नाम करता पुरख निरपौ निरवैर, अकाल मूरत अजूनी सैभं गुरु प्रसाद, गुरु प्रसाद जप आद सच जुगाद सच हैपी सच नानक होसी पी सच नानक होसी पी सच आद गुरु नमहे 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 जुगाद गुरु नमहे सत गुरु नमहे श्री गुरुदेव श्री गुरुदेव नमहे नमहे वाहे गुरु जी वाहे गुरु तू मेरा वाहे गुरु वाहे गुरु मेरा वाहे गुरु तू मेरा वाहे गुरु फरीदा बार पराया बैसना साईं मुझे न दे साईं साईं मुझे ना दे जे तू एवें रखसी जियो शरीरों ले साईं मुझे ना दे जे तू तुठा कृपा निदान ना दूजा वेखाल
ਨਾ ਦੂਜਾ ਨਾ ਦੂਜਾ ਵੇਖਾਲ ਇਹਾ ਪਾਈ ਮੂੰਦਤੜੀ ਨਿਤ ਹਿਰਦੈ ਰੱਖਾਂ ਸੰਭਾਲ ਤੂੰ ਠਾਕੁਰ ਵਾਹਿਗੁਰੂ ਤੂੰ ਠਾਕੁਰ ਤੂੰ ਸਾਹਿਬੋ ਤੂੰ ਹੈ ਮੇਰਾ ਮੀਰਾ ਤੁਧ ਪਾਵੈ ਤੇਰੀ ਬੰਦਗੀ ਤੂੰ ਗੁਣੀ ਗਹੀਰਾ ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ ਜੋ ਤਿਸ ਪਾਵੈ ਨਾਨਕਾ ਸਾਈ ਗੱਲ ਚੰਗੀ ਜੋ ਤਿਸ ਪਾਵੈ ਨਾਨਕਾ ਸਾਈ ਗੱਲ ਚੰਗੀ ਸਾਈ ਗੱਲ ਚੰਗੀ ਸਾਈ ਗੱਲ ਚੰਗੀ ਸਰਬ ਪ੍ਰਤਪਾਲਕ ਸਭਨਾਂ ਨੂੰ ਬਖਸ਼ਣ ਵਾਲੇ ਸਭਨਾਂ ਨੂੰ ਪਾਲਣ ਵਾਲੇ ਸਤਿਗੁਰੂ ਗਰੀਬ ਨਿਵਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀਓ ਆਪ ਜੀ ਨੂੰ ਕੋਟ ਕੋਟ ਨਮਸਕਾਰ ਕੋਟ ਕੋਟ ਨਮਸਕਾਰ ਵਾਹਿਗੁਰੂ ਆਪ ਜੀ ਦੇ ਪਾਵਨ ਚਰਨਾਂ ਵਿੱਚ ਆ ਜੁੜੀ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ ਆਓ ਪਿਆਰੇ ਸਾਹਿਬ ਦੇ ਚਰਨਾਂ 'ਤੇ ਸੀਸ ਝੁਕਾ ਕੇ ਫਤਿਹ ਦੀ ਸਾਂਝ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿੱਡਾ ਡਾਢਾ ਰੰਗ ਹੋਏਗਾ ਨਾ ਕਿ ਉਹਨਾਂ ਪਿਆਰਿਆਂ ਦੇ ਵਿੱਚ ਸਤਿਗੁਰੂ ਨੇ ਕਿੱਦਾਂ ਦੀ ਰੂਹ ਭਰ ਦਿੱਤੀ ਹੋਏਗੀ ਕਿੱਦਾਂ ਦਾ ਜਜ਼ਬਾ ਕਿੱਦਾਂ ਦਾ ਜੀਵਨ ਪਾ ਦਿੱਤਾ ਹੋਏਗਾ ਕਿ ਉਹਨਾਂ ਦੀਆਂ ਕੁਰਬਾਨੀਆਂ ਨੂੰ ਅੱਜ ਵੀ ਸਾਰਾ ਜਗਤ ਜਿਹੜਾ ਉਹ ਚੁੱਕ ਜਾਂਦਾ ਵੱਡੇ ਤੋਂ ਵੱਡਾ ਪੁਰਸ਼ ਵੀ ਜਦੋਂ ਉਹਨਾਂ ਯੋਧਿਆਂ ਦੀ ਗੱਲ ਆਉਂਦੀ ਤਾਂ ਸੀਸ ਝੁੱਕ ਜਾਂਦਾ ਕਿੱਦਾਂ ਦੇ ਸਾਹਿਬ ਨੇ ਉਹ ਅੱਜ ਵੀ ਤੇ ਨੇ ਪਰ ਅਸੀਂ ਕਿਉਂ ਅਣਛੂਤੇ ਰਹਿ ਗਏ ਹੇ ਸਤਿਗੁਰੂ ਕੀ ਕਰਮ ਮਾੜੇ ਕਰ ਬੈਠੇ ਹਾਂ ਕਿ ਤੇਰੇ ਉਹਨਾਂ ਯੋਧਿਆਂ ਦੇ ਵਿੱਚ ਸਾਡੀ ਗਿਣਤੀ ਨਹੀਂ ਹੁੰਦੀ ਕਾਸ਼ ਉਹ ਪਿਆਰੇ ਦਾ ਆਬਾ ਉਸ ਪਿਆਰੇ ਦੇ ਉਹ ਰੰਗ ਛੂ ਜਾਂਦੇ ਸਾਨੂੰ ਕਿਉਂਕਿ ਤਾਂ ਹੀ ਸਮਝ ਪਾਉਂਦੇ ਕਿ ਉਹਨਾਂ ਦੇ ਵਿੱਚ ਸੀ ਕੀ ਸੀ ਇਹੋ ਜਿਹਾ ਕਿ ਲੋਕਾਈ ਦੇ ਮਹਾਨ ਕਵੀ ਜਿਹੜੇ ਨੇ ਉਹ ਬੜੀਆਂ ਉਹਨਾਂ ਬਾਰੇ ਸੋਹਣੀਆਂ ਪੰਕਤੀਆਂ ਲਿਖਦੇ ਨੇ ਕੋਈ ਕਹਿੰਦਾ ਏ ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ 'ਚੋਂ ਮੌਤ ਨੂੰ ਵੀ ਕੂਰ ਕੂਰ ਡਰਾਵੇ ਤੇਰਾ ਖਾਲਸਾ ਕੋਈ ਗਾਉਂਦਾ ਏ ਕਿ ਪਤਾ ਨਹੀਂ ਕੀ ਘੋਲ ਕੇ ਬਾਟੇ 'ਚ ਪਿਆ ਗਿਆ ਕੱਲਾ ਕੱਲਾ ਸਿੰਘ 125,000 ਨਾਲ ਲੜਾ ਗਿਆ ਜਿੱਥੇ ਉਹਨਾਂ ਯੋਧਿਆਂ ਦੀ ਕੁਰਬਾਨੀ ਏ
ਜਿੱਥੇ ਉਹਨਾਂ ਨੇ ਉਹ ਅਸਚਰਜ ਰੰਗ ਉਸ ਅਸਚਰਜ ਰੂਪ ਨੂੰ ਜੀਵਨ ਦੇ ਨੂੰ ਦਰਸਾਇਆ ਏ। ਅੱਜ ਉਸ ਪਾਵਨ ਸਥਾਨ ਤੇ ਕਦੀ ਜਾਓ ਨਾ ਤੇ ਉੱਥੇ ਲਿਖਿਆ ਮਿਲੇਗਾ ਕਿ ਬਸ ਇੱਕ ਹੀ ਤੀਰਥ ਹੈ ਹਿੰਦ ਮੇ ਜਾਣੇ ਕੇ ਲੀਏ, ਇੱਕ ਹੀ ਕਹਿੰਦੇ ਤੀਰਥੇ ਜਾਣ ਦੇ ਲਈ ਬਸ। ਜਹਾਂ ਕਟਾਏ ਬੇਟੇ ਬਾਪ ਨੇ ਖੁਦਾ ਕੇ ਲੀਏ, ਕਿ ਖੁਦਾ ਦੇ ਲਈ, ਜਿੱਥੇ ਉਸ ਪਿਆਰੇ ਸਾਹਿਬ ਨੇ ਆਪਣੇ ਪੁੱਤਰਾਂ ਦਾ ਬਲੀਦਾਨ ਕੀਤਾ ਹੈ। ਹੇ ਸਤਿਗੁਰੂ ਕਿਉਂ ਅਲੱਗ ਰਹਿ ਗਏ? ਜੋ ਉਹਨਾਂ 'ਚ ਜਜ਼ਬਾ ਏ ਉਹ ਸਾਡੇ 'ਚ ਕਿਉਂ ਨਹੀਂ ਏ? ਕੀ ਕਮੀ ਰਹਿ ਗਈ? ਉਹੋ ਹੀ ਤੂੰ ਗੁਰੂ ਸੀ, ਅੱਜ ਵੀ ਉਹੋ ਹੀ ਗੁਰੂ ਹੈ, ਕੱਲ੍ਹ ਵੀ ਉਹੋ ਹੀ ਹੋਏਗਾ। ਪਰ ਹੋਵੇ ਨਾ ਹੋਵੇ ਅਸੀਂ ਕੱਲ੍ਹ ਨੂੰ ਨਾ ਹੋਈਏ। ਇਹ ਮੌਕਾ ਸੀ ਜਿਹੜਾ ਲੰਘਦਾ ਜਾ ਰਿਹਾ। ਸਿੱਖਣਾ ਤੇ ਇਹੋ ਹੀ ਸੀ ਉਹਨਾਂ ਦੀਆਂ ਕੁਰਬਾਨੀਆਂ ਤੋਂ, ਉਹਨਾਂ ਦੀ ਮਹਾਨਤਾ ਤੋਂ। ਇੱਕ ਬੜੇ ਪਿਆਰੇ ਆਪ ਜੀ ਦੇ ਰਾਈਟਰ ਹੋਏ ਨੇ ਜਿਨ੍ਹਾਂ ਨੂੰ ਕਿਹਾ ਜਾਂਦਾ ਪਿਆਰਾ ਸਿੰਘ ਪਦਮ, ਉਹਨਾਂ ਦੇ ਕੁਝ ਬੋਲ ਸਾਨੂੰ ਬੜੇ ਪਿਆਰੇ ਲੱਗਦੇ। ਕਹਿੰਦੇ ਨੇ ਕਿਸੇ ਦਾ ਪਿਤਾ ਮਹਾਨ ਹੁੰਦਾ ਏ ਤੇ ਪਿਤਾ ਦੀ ਮਹਾਨਤਾ ਤੋਂ ਜੀਵ ਦੀ ਪਹਿਚਾਣ ਬਣਦੀ ਏ। ਕੋਈ ਦੂਜੀ ਤਰ੍ਹਾਂ ਦੇ ਜੀਵ ਹੁੰਦੇ ਨੇ ਖੁਦ ਮਹਾਨ ਹੁੰਦੇ ਨੇ, ਪਿਤਾ ਮਹਾਨ ਨਹੀਂ ਹੁੰਦਾ, ਖੁਦ ਮਹਾਨ ਹੁੰਦੇ ਨੇ ਤੇ ਆਪਣੀ ਮਹਾਨਤਾ ਤੋਂ ਪਹਿਚਾਣ ਬਣਦੀ ਏ। ਕਿਸੇ ਦਾ ਨਾ ਪਿਤਾ ਮਹਾਨ ਏ ਨਾ ਆਪ ਮਹਾਨ ਏ, ਪੁੱਤਰ ਮਹਾਨ ਹੋਇਆ ਏ ਤਾਂ ਪਹਿਚਾਣ ਬਣਦੀ ਏ। ਤੇ ਕਹਿਣ ਲੱਗੇ ਧੰਨ ਗੁਰੂ ਗੋਬਿੰਦ ਪਾਤਸ਼ਾਹ, ਤੂੰ ਸਭ ਤੋਂ ਅਲੱਗ ਏ, ਤੇਰੇ ਵਰਗਾ ਦੁਨੀਆ 'ਤੇ ਕੋਈ ਹੋਇਆ ਹੀ ਨਹੀਂ। ਜੇ ਪੜਦਾਦੇ ਦੀ ਗੱਲ ਕਰੀਏ ਤੇ ਤੱਤੀਆਂ ਤਵੀਆਂ 'ਤੇ ਬਹਿਣ ਵਾਲੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਜੇ ਦਾਦੇ ਦੀ ਗੱਲ ਕਰੀਏ ਤੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਮੇਰੀ ਪੀਰੀ ਦੇ ਮਾਲਕ। ਜੇ ਪਿਤਾ ਦੀ ਗੱਲ ਕਰੀਏ ਤੇ ਬਲੀਦਾਨ ਦੇ ਕੁਰਬਾਨੀ ਦੇ ਪੁੰਜ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਜੇ ਸਾਹਿਬ ਪਿਤਾ ਤੇਰੀ ਗੱਲ ਕਰੀਏ ਤੇ ਸ਼ਬਦ ਹੀ ਮੁੱਕ ਜਾਂਦੇ। ਤੇਰੇ ਪੁੱਤਰਾਂ ਦੀ ਗੱਲ ਕਰੀਏ ਤੇ ਸਾਰੇ ਹੀ ਮਹਾਨ ਨੇ, ਅਸਚਰਜ ਉਸ ਪਰਮਾਤਮਾ ਦਾ ਰੰਗ ਏ। ਤੇ ਅਸਚਰਜਤਾ ਹੁੰਦੀ ਏ ਕਿ ਕਿਵੇਂ। ਫਿਰ ਸਤਿਗੁਰੂ ਨੇ ਆਪਣੇ ਨਾਦੀ ਤੇ ਬਿੰਦੀ ਪੁੱਤਰਾਂ 'ਚ ਫਰਕ ਵੀ ਨਹੀਂ ਰੱਖਿਆ। ਮਤ ਜਾਣਿਓ ਕਿ ਤੁਸੀਂ ਨਾਦੀ ਪੁੱਤਰ ਹੋ ਤੇ ਆਪ ਜੀ 'ਚ ਕੋਈ ਫਰਕ ਰੱਖਦੇ ਹੋਣਗੇ। ਜੇ ਨਾਦੀ ਪੁੱਤਰਾਂ ਦੀ ਜ਼ਿਕਰ ਕਰੀਏ ਤੇ ਬਾਬਾ ਦੀਪ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਭਾਈ ਉਦੇ ਸਿੰਘ ਜੀ, ਬਾਬਾ ਦਿਆ ਸਿੰਘ ਜੀ, ਕਿੰਨੇ ਕੁ ਨਾਮ ਗਣਾਈਏ ਉਹਨਾਂ ਦੇ। ਉਹਨਾਂ ਯੋਧਿਆਂ ਦੀ ਕਤਾਰ ਦੇ ਵਿੱਚ, ਉਹਨਾਂ ਯੋਧਿਆਂ ਦੀ ਨਾਮ ਵਾਲੀ ਲਿਸਟ ਦੇ ਵਿੱਚ ਆਪ ਜੀ ਦਾ ਵੀ ਕਿਤੇ ਅਖੀਰ ਜੇ ਤੇ ਨਾਮ ਐਡ ਹੁੰਦਾ ਏ ਕਿ ਨਹੀਂ ਹੁੰਦਾ। ਇਸੇ ਗੱਲ 'ਤੇ ਪਕੜ 'ਚ ਆਏਗੀ ਕਿ ਵਾਕਈ ਉਹਨਾਂ ਯੋਧਿਆਂ ਨੂੰ ਸੱਚਾ ਦਿਨ ਦਿਹਾੜਾ ਜਿਹੜਾ ਏ ਸੱਚੀ ਸ਼ਰਧਾ ਸੱਚੀ ਭਾਵਨਾ ਭੇਟ ਕਰ ਰਹੇ ਹਾਂ ਕਿ ਨਹੀਂ। ਗੁਰੂ ਘਰ ਆਉਣਾ, ਇਕੱਠੇ ਹੋ ਜਾਣਾ ਕੀਮਤੀ ਗੱਲ ਏ। ਗੁਰੂ ਕੋ ਜਦੋਂ ਆਓਗੇ ਦਾਤਾਂ ਬੇਅੰਤ ਮਿਲਣਗੀਆਂ। ਪਰ ਕੀ ਉਹਨਾਂ ਨੂੰ ਕੋਈ ਕਰਮ ਦੀ ਭੇਟਾ ਕਰਦੇ ਹਾਂ, ਕੋਈ ਸੇਵਾ ਦੀ ਭੇਟਾ ਕਰਦੇ ਹਾਂ ਕਿ ਨਹੀਂ? ਬਾਬਾ ਅਜੀਤ ਸਿੰਘ ਜੀ, ਅੱਜ ਤੇਰੇ ਵਾਂਗੂੰ ਜੀਣਾ ਏ, ਅੱਜ ਤੇਰੇ ਵਾਂਗੂੰ ਪਾਕ ਪਵਿੱਤਰ ਹੋ ਕੇ ਜੀਣਾ ਏ,
ਅੱਜ ਤੇਰੇ ਵਾਂਗੂ ਬਾਣੀ ਗਾਉਣੀ ਹੈ ਤੇ ਜਾਂ ਇੱਥੋਂ ਨਿਕਲੇ ਤੇ ਕੜਾ ਛੱਕ ਲਿਆ, ਕੜਾ ਪ੍ਰਸ਼ਾਦ ਦੀ ਦੇਗ ਲੈ ਲਈ, ਲੰਗਰ ਛੱਕ ਲਿਆ ਤੇ ਫਿਰ ਸੋਚਿਆ ਮਨਾਇਆ ਗਿਆ ਦਿਹਾੜਾ, ਕੰਮ ਮੁੱਕ ਗਿਆ। ਇੱਦਾਂ ਤੇ ਨਹੀਂ ਛੁਟਕਾਰਾ ਹੋਣਾ ਕਿ $10 ਗੋਲਕ ਚ ਪਾ ਦਿੱਤੇ ਤੇ ਛੁਟਕਾਰਾ ਹੋ ਜਾਏਗਾ। ਇੱਦਾਂ ਤੇ ਤੁਸੀਂ ਫਸ ਜਾਣਾ ਸਗੋਂ। ਜੇ ਬਾਬਾ ਜੀਤ ਸਿੰਘ ਹਿਰਦੇ ਚ ਨਹੀਂ ਉਤਰੇ, ਜੀਵਨ ਚ ਨਹੀਂ ਉਤਰੇ ਤੇ ਫਿਰ ਦਿਹਾੜਾ ਨਹੀਂ ਜੇ ਮਨਾਇਆ ਜਾਣਾ। ਕੀ ਮਨਾਇਆ ਜਾਏਗਾ? ਚਲੋ ਤੁਸੀਂ ਦੱਸ ਦਿਓ, ਮਨਾਇਆ ਜਾਏਗਾ? ਜਵਾਬ ਦਿਆ ਕਰੋ ਨਾ, ਹਾਂ ਜਾਂ ਨਾ ਦੇ ਵਿੱਚ। ਕੀ ਹੋਰ ਕੋਈ ਢੰਗ ਹੈ ਮਨਾਉਣ ਦਾ? ਆਪ ਜੀ ਦੇ ਪਿਆਰੇ ਭਾਈ ਨੇ, ਆਪ ਜੀ ਨੂੰ ਹੈਰਾਨੀ ਹੋਣੀ ਏ, ਸਰੀਰ ਦਾ ਜਨਮ ਹੋਇਆ ਏ ਪਾਉਂਟਾ ਸਾਹਿਬ ਵਿਖੇ ਮਾਤਾ ਸੁੰਦਰੀ ਜੀ ਦੀ ਕੁੱਖ ਤੋਂ। 29 ਮਾਘ 1743 ਸੰਮਤ ਨੂੰ, ਬਿਕਰਮੀ ਸੰਮਤ ਨੂੰ, ਤੇ 4 ਯੁੱਧ ਲੜੇ ਨੇ, 4 ਤੋਂ ਵੱਧ ਹੀ। 11 ਸਾਲਾਂ ਦੀ ਉਮਰ 'ਚ ਸੀ ਜਦੋਂ ਯੁੱਧ ਲੜਿਆ ਏ। ਪਹਾੜੀ ਰਾਜਿਆਂ ਨਾਲ ਕਿਲ੍ਹਾ ਤਾਰਾਗੜ੍ਹ ਸਾਹਿਬ ਵਿਖੇ ਯੁੱਧ ਲੜਿਆ ਏ ਭਾਈ ਉਦੇ ਸਿੰਘ ਦੇ ਨਾਲ। ਕਿੱਦਾਂ ਦੇ ਸਾਹਿਬ ਹੋਣਗੇ ਤੇ ਕਿੱਦਾਂ ਦੇ ਸਾਹਿਬ ਪਿਤਾ ਦੇ ਉਹ ਪਿਆਰੇ ਹੋਣਗੇ ਬਾਬਾ ਜੀਤ ਸਿੰਘ ਜੀ, ਜਿਨ੍ਹਾਂ 'ਤੇ ਇੰਨਾ ਭਰੋਸਾ ਏ ਕਿ ਇਹ ਯੁੱਧ ਕਰ ਸਕਦੇ ਨੇ। ਇਹਦੇ 'ਚ ਜ਼ਾਲਮ ਤਾਂ ਨਹੀਂ ਪੈਦਾ ਹੋਏਗੀ, ਇਹਨੂੰ ਸ਼ਸਤਰ ਦੇ ਸਕਦੇ ਹਾਂ। ਆਪਣੇ ਬੱਚੇ ਨੂੰ ਕਦੀ 11 ਸਾਲਾਂ ਦੇ ਇਹਨੂੰ ਸ਼ਸਤਰ ਦੇਣ ਨੂੰ ਜੀ ਕਰਦਾ? ਲੱਗਦਾ ਇਹ ਮੂਰਖਤਾ ਹੋਏਗੀ ਸ਼ਸਤਰ ਦੇਣਾ ਹੀ। ਕਿੱਥੇ ਗੜਬੜ ਹੋ ਰਹੀ ਏ, ਤਾਲਮੇਲ ਬਿਠਾਈ ਜਾਣਾ ਆਪ ਜੀ। ਡੇਰਾ ਬੱਸੀ ਦੇ ਚੌਧਰੀ ਨੇ, ਜਬਾਰ ਖਾਨ ਨੇ ਦੇਵਕੀ ਦਾਸ ਦੀ ਪਤਨੀ ਨੂੰ ਕੈਦ ਕਰ ਲਿਆ। ਰੋਂਦਾ ਹੋਇਆ ਆਇਆ ਏ 10ਵੇਂ ਪਿਤਾ ਕੋ ਕੇ, ਸਾਹਿਬ ਪਿਤਾ ਮੇਰੀ ਪਤਨੀ ਨੂੰ ਕੈਦ ਕਰ ਲਿਆ ਏ, ਜ਼ਬਰਦਸਤੀ ਰੱਖਿਆ ਏ ਘਰ, ਤੇ ਲੋਕ ਬੜੇ ਜ਼ਾਲਮ ਨੇ। ਤੇ ਸਤਿਗੁਰੂ ਨੇ ਬਾਬਾ ਅਜੀਤ ਸਿੰਘ ਨੂੰ ਆਵਾਜ਼ ਮਾਰ ਕੇ ਇਹ ਸੇਵਾ ਦਿੱਤੀ ਏ ਕਿ ਜਾਓ ਉਸ ਧੀ ਰਾਣੀ ਨੂੰ ਮੁਕਤ ਕਰਾਉਣਾ ਏ। ਤੇ ਯੁੱਧ ਕਰਕੇ ਜਵਾਰ ਖਾਨ ਨੂੰ ਸੋਧਾ ਲਾਇਆ ਏ, ਪਹਿਲਾਂ ਉਹਨੂੰ ਸੁਨੇਹਾ ਘੱਲਿਆ ਏ ਕਿ ਇਮਾਨਦਾਰੀ ਦੇ ਨਾਲ ਮਾਫ਼ੀ ਮੰਗ ਲਏ ਅਤੇ ਵਾਪਸ ਕਰ ਦੇ ਉਸ ਧੀ ਰਾਣੀ ਨੂੰ। ਨਹੀਂ ਮੰਨਿਆ, ਯੁੱਧ ਕੀਤਾ ਏ ਅਤੇ ਯੁੱਧ 'ਚ ਕਤਲ ਹੋਇਆ ਏ ਬਾਬਾ ਜੀ ਸਿੰਘ ਦੇ ਹੱਥੋਂ। ਕਿੱਦਾਂ ਦੇ ਯੋਧੇ ਹੋਣਗੇ ਜਿਨ੍ਹਾਂ ਦਾ ਦਿਨ ਮਨਾ ਰਹੇ ਹੋ, ਕਿੱਦਾਂ ਦੇ ਯੋਧੇ ਹੋਣਗੇ? ਤੁਸੀਂ ਬੜੀ ਆਸਾਨੀ ਨਾਲ ਕਹਿ ਦਿੰਦੇ ਹੋ ਖਾਲਸਾ ਜੀ ਇਸ ਯੋਧੇ ਦਾ ਦਿਨ ਮਨਾਉਣਾ ਏ। ਸਾਡੇ ਵਾਸਤੇ ਇੰਨਾ ਸੌਖਾ ਨਹੀਂ ਏ ਉਹਦੇ ਬਾਰੇ ਕਹਿਣਾ। ਕੀ ਕਹੀਏ ਬਾਬਾ ਜੀਤ ਸਿੰਘ ਦੇ ਬਾਰੇ? ਇੰਨੀ ਮਹਾਨ ਸ਼ਖਸੀਅਤ ਦੇ ਬਾਰੇ ਕਹੀਏ ਤੇ ਕਹੀਏ ਕੀ, ਸ਼ਬਦ ਕਿੱਥੋਂ ਲੈ ਕੇ ਆਈਏ? ਇਹ ਤੇ ਤੁਸੀਂ ਜੀਵਨ ਧਾਰਨ ਕਰੋਗੇ ਜਿਵੇਂ ਬਾਬਾ ਜੀਤ ਸਿੰਘ ਜੀ ਸਾਹਿਬ ਦੇ ਪੁੱਤਰ ਬਣੇ ਤੇ ਵਾਕੇ ਕਮਾਇਆ ਏ ਰੰਗ ਨੂੰ, ਆਪ ਜੀ ਵੀ ਕਮਾਓ ਤੇ ਪਤਾ ਲੱਗੇਗਾ ਕਿ ਕੀ ਸੀ। ਇੱਦਾਂ ਗੱਲੀ ਬਾਤੀ ਕਿੱਦਾਂ? ਇਹ ਤੇ ਆਏ ਸਾਲ ਮਨਾਉਂਦੇ ਆ, ਪਤਾ ਨਹੀਂ 500 ਸਾਲ ਹੋ ਚੱਲਿਆ ਮਨਾਉਂਦਿਆਂ ਨੂੰ, ਪਰ ਨਿਕਲ ਕੀ ਰਿਹਾ ਏ? ਕੀ ਆਪ ਜੀ ਬਾਬਾ ਜੀਤ ਸਿੰਘ ਵਰਗੇ ਹੋ ਰਹੇ ਹੋ ਕਿ ਨਹੀਂ? ਆਪ ਜੀ ਦੇ ਬੱਚੇ ਗਾੜੀ ਬਾਬਾ ਜੀਤ ਸਿੰਘ ਵਰਗੇ ਬਣ ਰਹੇ ਨੇ ਕਿ ਨਹੀਂ? ਕਿੰਨੇ ਸਾਲ ਹੋ ਗਏ ਮਨਾਉਂਦਿਆਂ ਨੂੰ? ਬਸ ਇੱਕ ਸਾਡੇ ਵਰਗੇ ਪ੍ਰਚਾਰਕ ਨੂੰ ਸੱਦਦੇ ਹੋ, ਇੱਕ ਕੰਮ ਬੜਾ ਵਧੀਆ ਰੱਖਿਆ, ਲਿਫਾਫੇ 'ਚ ਥੋੜ੍ਹੇ ਜਿਹੇ ਡਾਲਰ ਪਾਉਂਦੇ ਹੋ ਅਤੇ ਉਹਨੂੰ ਦੇ ਦਿੰਦੇ ਹੋ, ਉਹ 4 ਸ਼ਬਦ ਕਹਿ ਜਾਂਦਾ, ਗੱਲ ਮੁੱਕ ਜਾਂਦੀ। ਗੱਲ ਮੁੱਕਦੀ ਨਹੀਂ, ਗੱਲ ਤਾਂ ਅਜੇ ਸ਼ੁਰੂ ਵੀ ਨਹੀਂ ਹੋਈ।
ਆਪਣੇ ਬੱਚੇ ਤੇ ਮਾਣ ਕਰਕੇ ਕਹਿ ਸਕਦੇ ਹੋ ਕਿ ਬਹੁਤਾ ਨਹੀਂ ਤੇ 50% ਹੀ ਇਹ ਬਾਬਾ ਅਜੀਤ ਸਿੰਘ ਵਰਗਾ ਏ। 100% ਛੱਡੋ, 80% ਛੱਡੋ, ਸਿਰਫ 50% ਹੀ ਕਹੋ ਕਿ ਉਹਦੇ ਵਰਗਾ ਏ। ਉਸ ਦਿਨ ਸੱਚਾ ਦਿਨ ਮਨਾਇਆ ਜਾਏਗਾ ਜਿਸ ਦਿਨ ਇਹ ਮਾਣ ਨਾ ਕਹਿ ਪਾਓਗੇ ਕਿ ਇਹ ਗੁਰੂ ਗੋਬਿੰਦ ਪਾਤਸ਼ਾਹ ਦਾ ਪਚੰਗੀ ਏ, ਇਹ ਉਹਦੇ ਪਚੰਗਾਂ ਵਰਗਾ ਏ। ਬੜੀ ਅਸਚਰਜ ਖੇਡ ਏ, ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦ ਹੋਏ ਨੇ ਅਤੇ ਪਿਤਾ ਦੇਖ ਕੇ, ਸ਼ਹੀਦੀ ਨੂੰ ਦੇਖ ਕੇ ਜਕਾਰੇ ਛੱਡਦੇ ਨੇ। 5 ਜਕਾਰੇ ਕਹਿੰਦੇ ਸਤਿਗੁਰੂ ਨੇ ਛੱਡੇ। ਕਈ ਵਿਦਵਾਨ ਕਹਿੰਦੇ ਅਤੇ ਮੂਰਖਾਂ ਵਾਲਾ ਕੰਮ ਇੱਦਾਂ ਨਹੀਂ ਹੋਇਆ ਹੋਏਗਾ। ਜਿਨ੍ਹਾਂ ਨੂੰ ਜੀਵਨ ਅਤੇ ਮੌਤ ਦੀ ਸਮਝ ਨਹੀਂ ਏ ਉਹ ਇਹ ਗੱਲ ਨੂੰ ਕਹਿੰਦੇ ਹੋਣਗੇ। ਜਿਨ੍ਹਾਂ ਨੂੰ ਪਤਾ ਨਹੀਂ ਏ ਇਹ ਸਰੀਰ ਤੋਂ ਅੱਗੇ ਕੀ ਚੱਲਣਾ ਏ ਉਹ ਇਹ ਗੱਲ ਕਹਿੰਦੇ ਹੋਣਗੇ। ਕੀ ਰੰਗ ਦੇਖਿਆ ਹੋਏਗਾ ਸਾਹਿਬ ਪਿਤਾ ਨੇ, ਕਿਹੜੀ ਚੀਜ਼ ਦੱਸੀਏ ਆਪ ਜੀ ਨੂੰ। ਸੱਚ ਜਾਣਿਓ, ਇੱਦਾਂ ਨਹੀਂ ਜੇ ਮਨਾਇਆ ਜਾਣਾ। ਅਤੇ ਚਮਕੌਰ ਦੀ ਜੰਗ ਵੇਲੇ ਉਮਰ ਕਿੰਨੀ ਏ? 19 ਸਾਲ। 19 ਸਾਲ ਦਾ ਬੱਚਾ ਹੋਵੇ, ਨੌਜਵਾਨ, ਗੱਭਰੂ ਜਵਾਨ ਹੋਵੇ, ਮਾਣ ਹੋਵੇ ਉਹਦੇ 'ਤੇ, ਪਿਆਰਾ ਲੱਗਦਾ ਹੋਵੇ, ਅਤੇ ਹੱਥੀਂ ਸ਼ਸਤਰ ਦੇ ਕੇ ਤੋਰਦੇ ਨੇ ਕਿਹਦੇ ਵਾਸਤੇ? ਬੋਲਦੇ ਨਹੀਂ, ਕਹੋ ਨਾ ਕਿ ਸਾਡੇ ਵਾਸਤੇ। ਅਤੇ ਆਪ ਜੀ, ਬਣਾਓ ਡਾਕਟਰ, ਵਕੀਲ ਬਣਾ ਲਓ, ਬੇਈਮਾਨ ਵੀ ਬਣਾ ਲਓ, ਪੈਸੇ ਪੂਹੇ ਇਕੱਠੇ ਕਰਨ ਵਾਲੇ ਵੀ ਬਣਾ ਲਓ, ਬਣਾਓ ਆਪਣੇ ਪੁੱਤਰਾਂ ਨੂੰ ਏਟੀਐਮ ਮਸ਼ੀਨਾਂ ਆਪਣੇ ਵਾਸਤੇ। ਜਿਸ ਦਿਨ ਉਹਨੇ ਲੇਖਾ ਪੁੱਛਿਆ ਉਸ ਦਿਨ ਕੀ ਦੱਸਾਂਗੇ? ਜਿਸ ਦਿਨ ਉਹਨੇ ਪੁੱਛਿਆ ਕਿ ਜੀਵਨ ਜਾਚ ਸਿਖਾ ਕੇ ਗਏ ਸੀ, ਇਹ ਰੰਗ ਸਿਖਾ ਕੇ ਗਿਆ ਸੀ, ਆ ਕੇ ਪੁੱਛਿਆ ਕਿੱਥੇ ਉਹ ਮੇਰਾ ਰੰਗ, ਕੀ ਜਵਾਬ ਦੇਵਾਂਗੇ? ਇੱਕ ਸਾਖੀ ਏ ਸਿੱਖ ਜਗਤ 'ਚ ਸਾਨੂੰ ਬੜੀ ਪਿਆਰੀ ਲੱਗਦੀ। ਇੱਕ ਗੁਰਸਿੱਖ ਕਹਿਣ ਲੱਗੇ, ਕਹਿੰਦੇ ਇੱਕ ਵਾਰਾ ਨਾ ਗੁਰੂ ਗੋਬਿੰਦ ਪਾਤਸ਼ਾਹ ਮੇਰੇ ਕੋਲ ਆਏ, ਕਿਸੇ ਪਚੰਗੀ ਦੀ ਛੋਟੇ ਜਿਹੇ ਦੀ ਉਂਗਲ ਪਕੜੀ ਏ, ਲਾਗੇ ਆ ਕੇ ਦੇਖਿਆ ਏ ਤੇ ਬਾਬਾ ਫਤਿਹ ਸਿੰਘ ਏ, ਤੇ ਉਹ ਉਂਗਲ ਮੇਰੇ ਹੱਥ 'ਚ ਫੜਾਈ ਏ ਬਾਬਾ ਫਤਿਹ ਸਿੰਘ ਦੀ, ਤੇ ਕਹਿਣ ਲੱਗੇ ਇਹਦਾ ਧਿਆਨ ਰੱਖੀ, ਇਹਦਾ ਸਹੀ ਪਾਲਣ ਪੋਸ਼ਣ ਕਰੀ, ਤੇ ਚਲੇ ਗਏ। ਕਹਿੰਦੇ ਮੈਂ ਭੁੱਲ ਗਿਆ, ਬੜਾ ਕੁਝ ਸਮਝਾਇਆ ਉਹਨੂੰ, ਬੜਾ ਕੁਝ ਵੱਡਾ ਕੀਤਾ, ਸਕੂਲਾਂ 'ਚ ਪਾਇਆ, ਲੋਕਾਂ ਨਾਲ ਮਿਲ ਜਾਵੇ, ਉਹ ਵੀ ਲੋਕਾਂ ਵਾਲੀ ਦੌੜ 'ਚ ਲੱਗ ਜਾਵੇ, ਇੱਕ ਦੂਜੇ ਤੋਂ ਅੱਗੇ ਲੰਘਣਾ, ਦੂਜੇ ਨੂੰ ਪਿੱਛੇ ਛੱਡਣਾ, ਫਲਾਣੇ ਨੂੰ ਨੀਵਾਂ ਕਰਨਾ, ਇੱਦਾਂ ਦੀ ਬੜਥੇਰੀ ਦੌੜ ਸਿਖਾਈ। ਪਰ ਇਹ ਦੱਸਣਾ ਭੁੱਲ ਗਿਆ ਕਿ ਤੇਰਾ ਪਿਤਾ ਗੁਰੂ ਗੋਬਿੰਦ ਪਾਤਸ਼ਾਹ ਸੀ। ਅਤੇ ਕਹਿੰਦੇ ਇੱਕ ਦਿਨ ਸਾਹਿਬ ਮੁੜ ਕੇ ਆਏ ਨੇ ਅਤੇ ਆ ਕੇ ਪੁੱਛਿਆ ਏ ਕਿ ਮੇਰਾ ਉਹ ਪੁੱਤਰ ਜਿਹੜਾ ਤੈਨੂੰ ਦਿੱਤਾ ਸੀ ਬਾਬਾ ਫਤਿਹ ਸਿੰਘ, ਉਹ ਕਿੱਥੇ ਆ, ਕਿੱਦਾਂ ਦੀ ਪਾਲਣ ਪੋਸ਼ਣ ਕੀਤਾ ਏ, ਦੱਸ ਖਾਂ ਮੈਨੂੰ, ਕੀ ਸਾਹਿਬ ਦਾ ਰੰਗ ਸਿਖਾਇਆ ਏ, ਕੀ ਉਹਦੇ ਵਿੱਚ ਗੁਣਾਂ ਦੀ ਕੋਈ ਖੇਡ ਵਰਤਾਈ ਏ ਕਿ ਨਹੀਂ ਵਰਤਾਈ। ਅਤੇ ਕਹਿੰਦੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਪੁੱਬਾਂ ਨਿਕਲ ਗਈਆਂ, ਪੈਰਾਂ 'ਚ ਡਿੱਗ ਪਿਆ ਕਿ ਸਤਿਗੁਰੂ ਮਾਫ ਕਰ ਦਈ, ਉਹਨੂੰ ਇਹ ਤਾਂ ਸਿਖਾਇਆ ਸੀ ਪੁੱਤਰਾ ਜੇ ਸੰਸਾਰ ਨਾ ਨਾ ਦੌੜਿਆ ਤਾਂ ਪਿੱਛੇ ਰਹਿ ਜਾਏਗਾ, ਪੈਸੇ ਕਮਾਉਣੇ ਚਾਹੀਦੇ, ਚਾਹੇ ਬੇਈਮਾਨੀ ਵੀ ਕਰ ਲਓ, ਸਾਰੇ ਹੀ ਕਰਦੇ ਨੇ, ਬਾਬੇ ਕਰਦੇ ਚੋਲੇ ਪਾ ਕੇ। ਇਹ ਤਾਂ ਸਮਝਾਇਆ ਪਰ ਇਹ ਨਹੀਂ ਦੱਸਿਆ ਕਿ ਉਹਦੇ ਪਿਤਾ ਤੁਸੀਂ ਹੋ, ਇਹ ਨਹੀਂ ਦੱਸਿਆ ਕਿ ਤੇਰਾ ਪਿਤਾ ਕਿੰਨਾ ਮਹਾਨ ਏ, ਤੇਰੇ ਭਾਈ ਕਿੰਨੇ ਮਹਾਨ ਏ, ਤੂੰ ਕਿਸ ਪਰਿਵਾਰ ਦਾ ਅੰਸ਼ ਏ, ਇਹ ਦੱਸਣਾ ਭੁੱਲ ਗਿਆ। ਆਪਣੇ ਲੋਭ ਲਾਲਚ ਪੂਰੇ ਕਰਨ 'ਤੇ ਲਾ ਦਿੱਤਾ ਏ, ਮੈਨੂੰ ਮਾਫ ਕਰ ਦਈ। ਅਤੇ ਕਹਿੰਦੇ 10ਵੇਂ ਪਾਤਸ਼ਾਹ ਨਾਰਾਜ਼ ਹੋਏ ਅਤੇ ਮੁੜ ਗਏ।
ਜਦੋਂ ਮੁੱਖ ਮੋੜਿਆ ਏ ਪੁੱਬਾਂ ਨਿਕਲ ਗਈਆਂ ਸਤਿਗੁਰੂ ਮੇਰੇ ਤੋਂ ਮੁੱਖ ਨਾ ਮੋੜ ਬੜੀ ਭਾਰੀ ਗਲਤੀ ਕਰ ਬੈਠਾ ਏ ਬੜੀ ਭਾਰੀ ਗਲਤੀ ਕਰ ਬੈਠਾ ਏ ਮੁੱਖ ਨਾ ਮੋੜ ਤੂੰ ਜਾਈ ਨਾ ਮੇਰੀ ਇਹ ਗਲਤੀ ਨੂੰ ਮੈਂ ਤਾਂ ਨਹੀਂ ਸੁਧਾਰ ਸਕਦਾ ਤੂੰ ਸੁਧਾਰ ਦੇ ਪਰ ਗਲਤੀ ਭਾਰੀ ਹੋ ਗਈ ਕਹਿੰਦੇ ਅਜੇ ਪੁੱਬਾਂ ਹੀ ਨਿਕਲ ਰਹੀਆਂ ਸੀ ਕਿ ਸੁਪਨਾ ਟੁੱਟ ਗਿਆ ਅਤੇ ਦੇਖਿਆ ਕਿ ਅੱਖਾਂ ਦੇ ਵਿੱਚ ਜਿਹੜੇ ਨੇ ਉਹ ਹੰਝੂ ਨੇ ਅਜੇ ਵੀ ਜਗ੍ਹਾ ਨਹੀਂ ਲੱਭਦੀ ਮੂੰਹ ਦੇਣ ਨੂੰ ਕਿ ਕਿੱਥੇ ਲੁਕਾਂ ਕਿਹੜੇ ਸੰਸਾਰ 'ਚ ਜਾ ਕੇ ਲੁਕ ਜਾਵਾਂ ਜਗ੍ਹਾ ਨਹੀਂ ਮਿਲਦੀ ਰਾਤ ਹੀ ਠਾ ਕੇ ਕਹਿੰਦੇ ਆਪਣੇ ਪਚੰਗੀ ਨੂੰ ਠਾਇਆ ਏ ਅਤੇ ਕਿਹਾ ਏ ਕਿ ਜੋ ਤੈਨੂੰ ਅੱਜ ਤੱਕ ਦੱਸਿਆ ਸੀ ਉਹ ਝੂਠ ਸੀ ਤੇਰਾ ਪਿਤਾ ਗੁਰੂ ਗੋਬਿੰਦ ਪਾਤਸ਼ਾਹ ਏ ਤੇਰੇ ਵੱਲ ਵੇਖ ਕੇ ਤੈਨੂੰ ਯਾਦ ਰੱਖ ਕੇ ਉਹਨੇ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪੇ ਬਾਰ ਦੀਏ ਸੁਤ ਚਾਰ ਚਾਰ ਮੂਵੇ ਤੋਂ ਕਿਹਾ ਪਿਆ ਜੀਵਤ ਕਈ ਹਜ਼ਾਰ ਤੂੰ ਉਹਨਾਂ ਹਜ਼ਾਰਾਂ 'ਚੋਂ ਇੱਕ ਸੀ ਤੂੰ ਉਹਨਾਂ ਹਜ਼ਾਰਾਂ 'ਚੋਂ ਇੱਕ ਏ ਇਸ ਕਰਕੇ ਤੇਰੇ ਕਰਮਾਂ 'ਚੋਂ ਗੁਰੂ ਗੋਬਿੰਦ ਪਾਤਸ਼ਾਹ ਦਿਖਾਈ ਦੇਣੇ ਚਾਹੀਦੇ ਸੀ ਤੇਰੇ ਕਰਮਾਂ 'ਚੋਂ ਬਾਬਾ ਅਜੀਤ ਸਿੰਘ ਦਿਖਾਈ ਦੇਣੇ ਚਾਹੀਦੇ ਸੀ ਅਤੇ ਸੱਚ ਜਾਣਿਓ ਉਹ ਏ ਆਪ ਜੀ ਦਾ ਪੁਰਬ ਮਨਾਉਣੇ ਆਪ ਜੀ 'ਚੋਂ ਝਲਕ ਮਿਲੇ ਉਹਨਾਂ ਪਿਆਰਿਆਂ ਦੀ ਉਹ ਨੇ ਪੁਰਬ ਮਨਾਉਣੇ ਸਮਝ ਜਾਓ ਅਜੇ ਵੀ ਕਿ ਕਿਉਂ ਇੰਨੀ ਦੂਰ ਰਹਿ ਗਏ ਜਿਵੇਂ ਦਾ ਸਤਿਗੁਰੂ ਨੇ ਆਪ ਜੀ ਨੂੰ ਜੀਵਨ ਬਖਸ਼ਿਆ ਸੀ ਨਾ ਜੇ ਕਿਤੇ ਮਾਫ ਕਰ ਦੇਣਾ ਉੱਦਾਂ ਚੱਲਦੇ ਰਹਿੰਦੇ ਤੇ ਇਹ ਸੰਸਾਰ ਨੇ ਹੱਥ ਜੋੜ ਕੇ ਆਪ ਜੀ ਦੇ ਗਾੜੀ ਖੜਨਾ ਸੀ ਹੱਥ ਜੋੜ ਕੇ ਅੱਗੇ ਖੜੇ ਹੋ ਜਾਣਾ ਸੀ ਕਿ ਨਹੀਂ ਇਹ ਤੇ ਪਰਮਾਤਮਾ ਦਾ ਇੱਕ ਨੂਰ ਨੇ ਪਰਮਾਤਮਾ ਦਾ ਰੂਪ ਨੇ ਹਮੇਸ਼ਾ ਭਲੇ ਵਾਸਤੇ ਜੀਂਦੇ ਨੇ ਹਮੇਸ਼ਾ ਰੰਗ ਵਾਸਤੇ ਜੀਂਦੇ ਨੇ ਪਰ ਮਾਫ ਕਰ ਦੇਣਾ ਆਪ ਜੀ ਨੇ ਆਪਣੇ ਪੈਰ 'ਤੇ ਖੁਦ ਕੁਵਾੜਾ ਮਾਰਿਆ ਏ ਅਜੇ ਵੀ ਵਿਗੜਿਆ ਨਹੀਂ ਏ ਗੁਰੂ ਅੱਜ ਵੀ ਵਿਰਾਜਮਾਨ ਨੇ ਅੱਜ ਵੀ ਸੰਭਾਲ ਸਕਦੇ ਹਾਂ ਪਰ ਪ੍ਰਣ ਕਰਨਾ ਪਏਗਾ ਸਤਿਗੁਰੂ ਨਾਲ ਕਿ ਸਤਿਗੁਰੂ ਸਿੱਖ ਬਣਨ ਦਾ ਪੂਰਾ ਯਤਨ ਕਰਾਂਗੇ ਸਿਰਫ ਨਿਤਨੇਮ ਕਰਨ ਵਾਲਾ ਸਿੱਖ ਨਹੀਂ ਹੁੰਦਾ ਦੁੱਖ ਦੇ ਵਿੱਚ ਪਾਠ ਕਰਨ ਵਾਲਾ ਸਿੱਖ ਨਹੀਂ ਹੁੰਦਾ ਸਿਰਫ ਦਾੜੀ ਕੇਸ ਰੱਖ ਕੇ ਸਿੱਖ ਨਹੀਂ ਹੁੰਦਾ ਜਨਮ ਤੋਂ ਕੋਈ ਸਿੱਖ ਨਹੀਂ ਹੁੰਦਾ ਸਿੱਖ ਉਹ ਏ ਜਿਹੜਾ ਸਿੱਖਦਾ ਏ ਆ ਹੁਣੇ ਥੋੜ੍ਹਾ ਚਿਰ ਪਹਿਲਾਂ ਭੈਣਾਂ ਨਾਲ ਇਹੋ ਗੱਲ ਕਰ ਰਹੇ ਸੀ ਕਿ ਜਦੋਂ ਤੁਸੀਂ ਦੁਖੀ ਹੁੰਦੇ ਹੋ ਅਤੇ ਪਾਠ ਕਰਦੇ ਹੋ ਉਹਦਾ ਤਾਂ ਮਤਲਬ ਹੁੰਦਾ ਦੁੱਖ ਤੋਂ ਮੁਕਤੀ ਚਾਹੀਦੀ ਏ ਜਾਂ ਡਰ ਤੋਂ ਮਨੁੱਖ ਪਾਠ ਕਰਦਾ ਏ ਜਾਂ ਦੁੱਖ ਤੋਂ ਕਰਦਾ ਏ ਡਰ ਤੋਂ ਕਰਦਾ ਏ ਕਿ ਚੰਗੀ ਭਲੀ ਲਾਈਫ ਜਿਹੜੀ ਏ ਨਾ ਇਹ ਵਿਗੜ ਨਾ ਜਾਵੇ ਕਿਤੇ ਇਹ ਸੁੱਖ ਮੇਰੇ ਤੋਂ ਖਤਮ ਨਾ ਹੋ ਜਾਣ ਕਿਤੇ ਡਰ ਤੋਂ ਜਾਂ ਦੁੱਖ ਤੋਂ ਦੁੱਖ ਆਉਂਦਾ ਏ ਅਤੇ ਕਰਦਾ ਏ ਸਿੱਖ ਤੇ ਪ੍ਰੇਮ 'ਚ ਕਰਦਾ ਏ ਕਿ ਸਤਿਗੁਰੂ ਹੁਣ ਤੇਰਾ ਆ ਤੂੰ ਸਵਾਰ ਦੇ ਹੁਣ ਤੇਰਾ ਆ ਤੂੰ ਸਾਜਨਾ ਕਰ ਦੇ ਹੁਣ ਤੇਰਾ ਆ ਤੂੰ ਕੁਝ ਕੱਢ ਦੇ ਤੇਰੇ ਵਰਗਾ ਬਣਨਾ ਏ ਹੁਣ ਤੇਰੇ ਤੋਂ ਬਾਹਰ ਨਹੀਂ ਰਹਿਣਾ ਤੇਰੇ ਤੋਂ ਉਰੇ ਨਹੀਂ ਰਹਿਣਾ ਇਹ ਜੀਵਨ ਸੀ ਤੇ ਹੈਰਾਨ ਹੋ ਜਾਣਾ ਆਪ ਜੀ ਨੇ ਕਦੀ ਸੁਣਿਆ ਏ ਕਿ ਬਾਬਾ ਅਜੀਤ ਸਿੰਘ ਦਾ ਸੰਸਕਾਰ ਕਿਹਨੇ ਕੀਤਾ ਸੀ ਸੰਸਕਾਰ ਕੀਤਾ ਸੀ ਕਿਸੇ ਨੇ ਸਤਿਗੁਰੂ ਤੇ ਚਲੇ ਗਏ ਸੀ ਹੁਕਮ ਲੱਗ ਗਿਆ ਚਲੇ ਗਏ ਤੇ ਖੇਡ ਜ਼ਰੂਰੀ ਸੀ ਪਰਮਾਤਮਾ ਦੀ ਆਪ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਉਣਾ ਸੀ ਆਪ ਜੀ ਨੂੰ ਇੱਦਾਂ ਅਨਾਥ ਨਹੀਂ ਸੀ ਛੱਡਣਾ ਕਿਸੇ ਪਿਤਾ ਦੇ ਲੜ ਲਾ ਕੇ ਜਾਣਾ ਸੀ ਇਸ ਕਰਕੇ ਆਪਣੇ ਪੁੱਤਰਾਂ ਨੂੰ ਜੰਗ ਦੇ ਮੈਦਾਨ 'ਚ ਉੱਦਾਂ ਹੀ ਛੱਡ ਕੇ ਚਲੇ ਗਏ ਨਾ ਜਾਂਦੇ ਤੇ ਲੜ ਕੌਣ ਲਾਉਂਦਾ ਕੀ ਵਾਕਈ ਸੱਚੇ ਦਿਲੋਂ ਉਹ ਸ਼ਰਧਾਂਜਲੀ ਦਿੰਦੇ ਆ
आप जी जाप च उतरिया करो, अपने सतगुरु दियां परकरमा च उतरिया करो। ओ डाढे साहिब ने जो कुछ कीता है ना, ओदा देण ते नहीं दे सकदे, पर कम से कम ओदे कोलों ओदा रूप ते लै ही सकदे आ। इहदे च वी साडा ही ते भला है। उस प्यारे साहिब दे रंग च उतरिया करो, किन्ना क चिर मैले होके जीवांगे। जीण दा जतन करोगे कि नहीं करोगे? हुण जिते करोगे ते छड्डो जकारा ते प्राण करो सतगुरु ना। समझायो अपने पुचंगियां नू, अपनियां तियां नू, ओ किन्ना दियां तियां ने, उन्हां नू ओ रंग बख्शियो के संसार देखे ते देख के सतगुरु दी झलक मिले कि वाकई ये सिख ने। फिर देखना के आप जी नू कोई रोक पाउंदा इस संसार तो। आओ उस प्यारे दी चौपाई साहब दी जेडे रंग सतगुरु बख्शदे ने ना, जोदड़ी च उतरीए कि उस डाढे साहिब दे रंगा तक किवें पहुँच होनी, किते हिरदे च प्रगट हो जावे, उहदे गुण किते हिरदे च बह जाण, किते ओ जोदड़ी हाडी सुन लवे, इदां दी जोदड़ी कोई हो जावे कि अपने पुत्रां वर्गा बना लवे सानू। जिवें कल कट कट के अंतर की जानत, भले बुरे की पीर पछाणत, जे पले हाँ ते तावी ओ साड़ी पीड़ नू पहचान दे ने, जे बुरे हाँ ते तावी साड़ी पीड़ नू पहचान दे ने। बड़ी अश्चर्ज खेड है ना, जे पीड़ नू पहचान दे ने ते की किरपा नहीं कर दे। सवाल बनता है ना, बड़े जाने सवाल कर दे, जदों किरपा करेगा उदों नाम जपांगे, जदों किरपा होनी है बाबा जी उदों ही किरपा होनी है। जे भले बुरे दी पीर पहचान दे ने, बड़े प्यारे रंग ने सतगुरु दी बाणी दे विच के जे पीड़ पहचान दे ने ते किरपा नहीं करदे होणगे। ते फिर सतगुरु कहिंदे नहीं करदे ने, ओह ते चींटी ते कुंचर असथूला, कीड़ी तो लै के हाथी तक, कीड़ी आकार करके छोटी जी हुंदी, उहदे तों वड्डे कई जी जंत हुंदे विच्चे ही मनुख, ते पहुँचदिआं पहुँचदिआं वड्डे अस्थूल हाथी तक। चीटी ते कुंचर अस्थूला, कुंचर हुंदा हाथी, अस्थूल हुंदा वड्डा हाथी, बड़ा विराट। कीड़ी तों लै के हाथी तक कहिंदे सब पर कृपा, दृष्ट कर फूला, सारिआं ते कृपा करके ते देख के फूला खुश हुंदा है, खेड़दा है, चंगा लगदा है उन्हूं किरपा करना। मत के ओ अज तो बाद कि ओ किरपा करेगा ते होएगा। जे भले बुरे दी पीर पहचानदे ने ते किरपा भी करदे ने, पर किरपा समझ जेड़ी है ना ओ किसे किसे नूं आउंदी। साधुआं दी दुनिया च इक गल है किरपा नूं समझाउण वास्ते, कहिंदे किरपा दा मीह पैंदा होवे, बारिश हुंदी होवे बहुत तेज, ते कोई मनुख जेड़ा है ना किसे दे बर्तन जेड़ा है उत्थे मीह दे विच सीधा रखिआ है, किसे ने पुठा रखिआ है, जिहदा सीधा है उहदा ते किरपा दी बारिश ना भर जांदा है, ते जिन्ने पुठा करके रखिआ है जेड़ा मनमुख है संसार वाल नूं मूँह करके बैठा है उहदा नहीं पर्दा क्योंकि पुठा है। फिर साधु एक गल कहिंदे नेह कर्म दी दुनिया दे विच के जो करदा है वह प्यारा आप करदा है। इत्थों कई वारां भुलेखा पै जांदा सानू, पर उह समझाउंदे ने कि किरपा दा मीह वी सतगुरु पाउंदे होण। ते मन लो बंदे को जेड़ा कड़ा है जेड़ा भांडा है आप बनाया होवे परमात्मा ने ना दिता होवे, उन्नू सिद्धे करन दी बुद्ध भी परमात्मा ने गुरु पिता ने ना दिती होवे, आप ही आई होवे,
ਉਹ ਹਿੰਮਤ ਉਹ ਉਦਮ ਵੀ ਆਪ ਹੀ ਹੋਵੇ ਜਿਹਦੇ ਨਾਲ ਬਰਤਨ ਸਿੱਧਾ ਕਰ ਲਵੇ, ਅਤੇ ਜੇ ਸਿੱਧਾ ਵੀ ਕਰ ਦੇਵੇ ਤਾਂ ਉਹ ਕਿਰਪਾ ਦਾ ਮੀਂਹ ਪਾਵੇ ਨਾ, ਅਤੇ ਕੀ ਬਰਤਨ 'ਚ ਕੁਝ ਪਏਗਾ। ਇਸ ਕਰਕੇ ਸਾਧੂ ਕਹਿੰਦੇ ਨੇ ਤੇਰੀ ਕਿਰਪਾ ਏ, ਤੇਰੀ ਰਹਿਮ ਏ, ਤੇਰੀ ਦਇਆ ਏ। ਪਰ ਅਸੀਂ ਉਲਟਾ ਸਮਝਦੇ ਹਾਂ, ਚਿੰਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ, ਦ੍ਰਿਸ਼ਟ ਕਰ ਫੂਲਾ ਸਾਰਿਆਂ ਤੇ ਕਿਰਪਾ ਕਰਕੇ ਖੁਸ਼ ਹੁੰਦਾ ਏ, ਖਿੜਦਾ ਏ, ਇਹ ਪਿਆਰੇ ਦਾ ਸੁਭਾਓ ਏ, ਰੰਗ ਏ। ਪਰ ਅਸੀਂ ਉਹ ਕਿਰਪਾ ਤੋਂ ਵਾਂਝੇ ਕਿਉਂ ਰਹਿ ਗਏ? ਕਿਰਪਾ ਤੇ ਕੀਤੀ ਸੀ ਆਪ ਜੀ ਨੂੰ, ਅੱਖਾਂ ਦਿੱਤੀਆਂ ਨੇ ਦੇਖਦੀਆਂ ਨੇ, ਕੰਨ ਦਿੱਤੇ ਨੇ ਸੁਣਦੇ ਨੇ, ਇਹ ਦਿਮਾਗ ਬੁੱਧ ਦਿੱਤਾ ਏ, ਇਹ ਸਮਝ ਸਕਦਾ ਏ ਚੰਗਿਆਈ ਬੁਰਿਆਈ ਨੂੰ, ਹਿਰਦਾ ਦਿੱਤਾ ਏ ਬੁਰੇ ਅਤੇ ਚੰਗੇ ਕਰਮ ਨੂੰ ਪਹਿਚਾਣਦਾ ਏ, ਇਹ ਕਦਮ ਦਿੱਤੇ ਨੇ ਜਿਨ੍ਹਾਂ ਨਾਲ ਚੱਲ ਕੇ ਗੁਰੂ ਘਰ ਆ ਜਾਂਦੇ ਹੋ। ਪਰ ਇਹਦੇ ਵਿੱਚ ਪਾਉਣੇ ਕੀ ਹੋ, ਇਹਦੇ 'ਚ ਵਰਤਦੇ ਕੀ ਹੋ, ਇਹਨਾਂ ਚੀਜ਼ਾਂ ਨਾਲ, ਇਹਨਾਂ ਸ਼ਕਤੀਆਂ ਨਾਲ? ਕਿਰਪਾ ਤੇ ਉਹਦੀ ਬੇਅੰਤ, ਨਾ ਦਿੰਦਾ ਤੇ ਫਿਰ ਸਮਝ ਆਉਂਦੀ ਸੀ ਕਿ ਸ਼ਾਇਦ ਨਾ ਦਿੰਦਾ। ਬੁੱਧ ਬਖਸ਼ੀਏ ਸਤਿਗੁਰੂ ਨੇ, ਬੁੱਧ ਦੇ ਵਿੱਚ ਵਿਚਾਰਦੇ ਕੀ ਹੋ, ਪਾਉਂਦੇ ਕੀ ਹੋ, ਅੱਖਾਂ ਦਿੱਤੀਆਂ ਨੇ ਦੇਖਣ ਨੂੰ, ਅੱਖਾਂ ਦੇ ਨਾਲ ਦੇਖਦੇ ਕੀ ਹੋ, ਕੰਨ ਦਿੱਤੇ ਨੇ ਬੇਅੰਤ ਕਿਰਪਾ ਏ, ਆਪ ਜੀ ਨੂੰ ਸਿੱਖ ਬਣਾਇਆ ਏ, ਉਹ ਖੇਡ ਦੇ ਵਿੱਚ ਰੱਖਿਆ ਏ, ਜਾਣੂ ਕਰਵਾਇਆ ਏ, ਦੱਸਿਆ ਏ ਉਹ ਸਾਹਿਬ ਦੀਆਂ ਕੁਰਬਾਨੀਆਂ, ਉਹਨਾਂ ਯੋਧਿਆਂ ਦੀਆਂ ਕੁਰਬਾਨੀਆਂ ਦੱਸੀਆਂ ਨੇ। ਕੁਰਬਾਨੀ ਦਾ ਦਿਨ ਮਨਾਉਂਦੇ ਹੋ ਨਾ, ਅਰਦਾਸ ਹੁਣੇ ਹੋਣੀ ਅਰਦਾਸ, ਅਰਦਾਸ ਦੇ ਵਿੱਚ ਸਾਨੂੰ ਉਹ ਬੋਲ ਜਿਹੜੇ ਨੇ ਨਾ ਉਹ ਭੁੱਲਦੇ ਨਹੀਂ। ਅਸੀਂ ਵੀ ਇੱਦਾਂ ਹੀ ਬਸ ਅਰਦਾਸ ਕਰਨੀ, ਅਤੇ ਬਾਬਾ ਜੀ ਨੇ ਅਰਦਾਸ ਕਰਨ ਡੇ ਹੋਣਾ, ਅਤੇ ਅਸੀਂ ਸੋਚਣਾ ਪਤਾ ਨਹੀਂ ਕਦੋਂ ਮੁੱਕਣੀ ਏ, ਇਹ ਲੰਬੀ ਕਰੀ ਜਾਂਦੇ, ਘਰ ਨੂੰ ਜਾਣਾ ਸੀ, ਉਹ ਕਰਨਾ ਸੀ, ਜੇ ਕਰ, ਇੱਦਾਂ ਹੀ ਭਟਕਦੇ। ਇੱਕ ਦਿਨ ਸਤਿਗੁਰੂ ਨੇ ਸਮਝਾਇਆ ਏ ਕਿ ਕਦੀ ਧਿਆਨ ਨਾ ਸੁਣ, ਧਿਆਨ ਨਾ ਸੁਣੀ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਅਤੇ ਸੀਸ ਚੁਕਾਈ ਬਾਬਾ ਦੀਪ ਸਿੰਘ ਜੀ ਨੂੰ, ਉਦੋਂ ਸੀਸ ਚੁਕਾਈ, ਉਦੋਂ ਪੰਜਵੇਂ ਪਿਤਾ ਨੂੰ ਸੀਸ ਚੁਕਾਈ, ਉਦੋਂ ਯੋਧਿਆਂ ਨੂੰ, ਉਹਨਾਂ ਨੂੰ ਚਰਖੜੀਆਂ 'ਤੇ ਚੜ੍ਹੇ, ਅਤੇ ਜਦੋਂ ਚਰਖੜੀ ਵਾਲੀ ਗੱਲ ਆਈ ਨਾ, ਅਤੇ ਜੋ ਸਤਿਗੁਰੂ ਨੇ ਦਿਖਾਇਆ ਸੀ, ਲੱਤਾਂ ਕੰਬਣ ਲੱਗ ਗਈਆਂ ਸੀ। ਗੋਲ ਚਰਖੜੀ ਹੁੰਦੀ ਨਾ, ਦੰਦੇ ਹੁੰਦੇ ਚਰਖੜੀ 'ਤੇ, ਅਤੇ ਅਗਲੇ ਪਾਸਿਓਂ ਤਿੱਖੇ ਹੁੰਦੇ, ਅਤੇ ਇੱਦਾਂ ਕੁੰਡੇ ਹੁੰਦੇ। ਜਦੋਂ ਚਰਖੜੀ ਘੁੰਮਦੀ ਏ, ਇੱਕ 'ਤੇ ਸਿੰਘ ਨੂੰ ਬੰਨ ਦਿੰਦੇ, ਇੱਕ 'ਤੇ ਦੰਦੇ ਹੁੰਦੇ ਅਤੇ ਘੁਮਾਉਂਦੇ ਨੇ। ਜਦੋਂ ਥੱਲਿਓਂ ਚਰਖੜੀ ਚੜ੍ਹਦੀ ਏ ਨਾ, ਤਾਂ ਉਹ ਜਿਹੜਾ ਗਾੜੀਓਂ ਤਿੱਖਾ ਹਿੱਸਾ ਏ ਉਹ ਅੰਦਰ ਲੰਘ ਜਾਂਦਾ, ਅਤੇ ਉੱਪਰ ਜਾ ਕੇ ਜਦੋਂ ਚਰਖੜੀ ਨਿਖੜਦੀ ਏ, ਵੱਖਰੀ ਵੱਖਰੀ ਹੁੰਦੀ ਏ, ਅਤੇ ਉਹ ਜਿਹੜੇ ਕੁੰਡੇ ਨੇ ਨਾ, ਉਹ ਤਿੱਖੇ ਨਹੀਂ ਨੇ ਕਿ ਕੱਟ ਕੇ ਕੱਟਦੇ ਨੇ, ਉਹ ਹੱਡੀਆਂ ਨੂੰ, ਨਾੜਾਂ ਨੂੰ, ਅੰਤੜੀਆਂ ਨੂੰ ਟੰਗ ਲੈਂਦੇ ਅਤੇ ਖਿੱਚ ਕੇ ਤੋੜਦੇ ਨੇ ਨਾੜਾਂ ਨੂੰ। ਗੱਲ ਤਾਂ ਬੜੀ ਸੌਖੀ ਜੀ ਕਹਿ ਦਿੱਤੀ, ਚਰਖੜੀਆਂ 'ਤੇ ਚੜ੍ਹੇ, ਪਰ ਕੀ ਸੀਸ ਚੁੱਕਿਆ ਉਹਨਾਂ ਯੋਧਿਆਂ ਨੂੰ? ਕੀ ਉਹਨਾਂ ਦੇ ਕਦਮ ਪਿਆਰੇ ਲੱਗੇ ਕਿ ਨਹੀਂ ਲੱਗੇ? ਉਹਨਾਂ ਤੋਂ ਬਲਹਾਰੇ ਜਾਣ ਨੂੰ ਜੀ ਕੀਤਾ ਕਿ ਨਹੀਂ ਕੀਤਾ? ਖੋਪੜ ਲਹਾਇਆ, ਕਿਵੇਂ ਲਹਾਇਆ ਹੋਏਗਾ? ਇੱਕ ਰੰਬੀ ਲਈ ਏ, ਮੱਥੇ 'ਤੇ ਰੱਖਿਆ ਏ, ਥੌੜੀ ਨਾ ਨਿੱਕੀਆਂ ਨਿੱਕੀਆਂ ਸੱਟਾਂ ਮਾਰ ਕੇ ਰੰਬੀ ਅੰਦਰ ਧੱਸਦੀ ਜਾਂਦੀ ਏ, ਖੋਪੜ ਲੱਥਦਾ ਜਾਂਦਾ ਏ। ਆਪ ਜੀ ਦੇ 'ਤੇ ਬਾਹਰ ਮਾੜਾ ਜਿਹਾ ਕਿਤੇ ਕੋਈ ਸੂਈ ਚੁੱਭ ਜਾਵੇ ਤਾਂ ਕਿਵੇਂ ਦੁਹਾਈ? ਸੂਈ ਦੀ ਤਾਂ ਗੱਲ ਛੱਡੋ, ਕਿਤੇ ਵਿਚਾਰੀ ਧੀ ਰਾਣੀ ਕੋ ਜਾਂ ਪਤਨੀ ਕੋ ਕਿਤੇ ਮਾੜੀ ਜੀ ਮਿਰਚ ਵੱਧ ਪੈ ਜਾਵੇ ਤਾਂ ਘਰ ਸਾਰਾ ਚੁੱਕ ਲੈਂਦੇ ਹੋ ਅਸਮਾਨ 'ਤੇ। ਸਿੱਖਿਆ ਕੀ ਏ ਉਹਨਾਂ ਯੋਧਿਆਂ ਕੋ? ਜਦੋਂ ਕਿਤੇ ਉਹ ਖੋਪੜ ਲਾਉਂਦੇ ਹੋਣਗੇ, ਬੜੇ ਸ਼ੁੱਭ ਬਚਨ ਬੋਲਦੇ ਹੋਣਗੇ ਕਿ ਆਓ ਭਾਈ ਤਾਰੂ ਸਿੰਘ ਜੀ, ਆਰਾਮ ਨਾਲ ਬੈਠੋ, ਤੁਹਾਡਾ ਖੋਪੜ ਲਾਉਣਾ ਏ। ਜਦੋਂ ਚਰਖੜੀਆਂ 'ਤੇ ਟੰਗਦੇ ਹੋਣਗੇ, ਬੜੇ ਸ਼ੁੱਭ ਬਚਨ ਬੋਲਦੇ ਹੋਣਗੇ, ਕਿੰਨੀ ਨਫ਼ਰਤ ਅਤੇ ਹੰਕਾਰ ਦੀ ਅਗਨ 'ਚ ਸੜਦੇ ਹੋਣਗੇ।
ते आप जी ते घर पिता किते एक कौड़ा बोल छोटा जिहा बोल दे ते सहार दे नहीं हो। माता किते मां बोल दवे किसे ती राणी नू जां अपने पुत नू डांट देवे ते सहार दे नहीं हो। सोच के देखो इदां दिहाड़े मनावांगे अजे ते माता पिता दी गल नहीं सहार दे, अजे ते परिवार च रहना नहीं सिखिया परिवार दी गल नहीं सहार दे, भरा भरा दी गल नहीं सहार दा, फिर केड़े दिन मनाउंदे हो? पुछना कदी उन्हां जोधियां नूं कि देगां च उबाले खाने हुंदे की ने? कदी कल्ले बह जाना ते सोचना कि देगां च उबलदा जी किदां हुंदा होएगा? किवें है जेड़ा ए उन्हूं रूह च लपेट के साड़िया जांदा है? किवें आरा जेड़ा ए वह दो फाड़ करदा होएगा शरीर दे? सच जाणियो जिस दिन आप जी नूं उन्हां दी समझ आई ना कि केस महान रंग दी कुर्बानी है, उस दिन आप जी को रहा नहीं जाना, उस दिन नहीं जाया जाना किसे नाई दी दुकान ते ए वाल कटाउण वास्ते, उस दिन नहीं मेकअप कीते जाने, उस दिन आप जी को शराब दी बोतल नहीं जे खुल के पीती जानी, उस दिन निंदिया चुगली नहीं होनी, उस दिन बेईमानियां भी नहीं होना। पर जे देखते रहांगे ते सब पर कृपा दृष्ट कर फूला, संतन दुख पाए ते दुखी। विद्वान इहदे अर्थ करदे ने कि संत जदों दुख पाउंदे ने ना, संतां नूं कोई दुखी करदा ते परमात्मा दुखी हो जांदा। परमात्मा कदी दुखी हुंदा होएगा? परमात्मा नूं दुखी करन दा कोई ढंग हुंदा होएगा? उस प्रभु दे संत कदी दुखी हुंदे होणगे? संत ते बणदा ही उदों ए जदों सुख ते दुख तों पार चलिया जांदा। संत दी अवस्था ते बणदी उदों ए जदों दुख सुख नहीं पो सकदा उहनूं। सोच के देखो गल नूं, नहीं सतगुरु कहिंदे ने संतन दुख पाए ते दुखी। जिहड़ा संतां नूं दुख करन दी कोशिश करदा है ना, संतां नूं दुख पाउण दी कोशिश करदा है ते दुखी, वह दुखी हो जांदा। ते फिर सुख पाए साधन के सुखी। जेड़े ढंग दे नाल साधुआं ने सुख नूं पाया है नाम जप के भेट हो के, उसे ढंग नाल वह भी सुख पा सकदा है, वह भी उसे ढंग नाल वह भी बख्शिया जा सकदा है। आप जी भी बड़ी निंदिया करदे हो, कई बार सानू कहना पैंदा है कि सतगुरु कहिंदे संत का निंदक महा हत्यारा, संत का निंदक परमेशर मारा। ते आप जी दूजे धर्मां दे जड़े अवतारी पुरश ने उन्हां दी निंदिया करदे हो कि नहीं करदे? चलो अवतारी ना मन्नो, उन्हां नूं ब्रह्म ज्ञानी ना मन्नो, कम से कम संत ते मान ही सकदे हो ना, ते निंदिया करदे हो कि नहीं? लोड़ भी नहीं है तां वी करदे आ, कोई लोड़ भी नहीं हुंदी। इदां जीवन नहीं चलेगा, जीवन बड़ी पाक पवित्रता दे विच। एवें बोलां नूं समझदे हो कि संत का निंदक महा हत्यारा, संत का निंदक परमेशर मारा, की ये बोल ही ने सच नहीं होणगे? सच जाणियो हो सकदा है अज दी कथा तो डर बड़ा लगदा होवे, पर समझ लवोगे ते हो सकदा है जीवन परम आनंद च चलिया जावे। डर ते लगेगा ही क्योंकि कुछ गड़बड़ कर चुके हैं, नहीं ते सच जाणियो इत्थे स्टेज ते बहण दी सानू लोड़ नहीं सी, आप जी नूं सुनन दी लोड़ नहीं सी, सतगुरु दे रंग गाउंदे झूमदे आनंद माणदे की लोड़ सी प्रचार दी? प्रचार दी कोई लोड़ सी? कोई लोड़ नहीं सी पैणी। सुख पाए साधन के सुखी,
ते कहंदे एक एक की पीर पछाने, चाहे वह संत है चाहे वह संतां नूं दुख देण वाला है, पर एक एक दी पीड़ वह प्यारा जानदा है, आप जी दी भी जानदा होएगा। जो भी पीड़ा है उहदे गाड़ी रखिया करो, जो भी पीड़ा है नहीं हो पाए ते सीस चुका के उहदे गाड़ी रखना है। सतगुरु इदां दे हो गए, हुण हो ही गए ते की करिए, तू बख्शेंदे तेरी समर्था है, मैं अपने कर्मा करके तेरे तक पहुँच जावा, ये हो नहीं सकता, इत्थे तेरी रहमत होएगी ते होना है, इत्थे तेरी बख्शिश होएगी ते होना है। ते सीस चुकाया करो साहिब दे गाड़ी, जदों बाणी गाउंदे हो ना, बाणी उस रंग च उतरन वास्ते गाई दी है, बाणी सिर्फ पढ़न वास्ते नहीं गाई दी, ओ रंग दे विच उतरन लई गाई दी है कि जिथे जोदड़ी आवे उथे हिरदा तड़फुथे उन्हूं सीस चुका के जोदड़ी करे, जिथे सतगुरु कहण एक एक की पीर पछाने ते सीस चुका के कहीए कि सतगुरु मेरी भी ते पहचानदा ही होएगा ना, ते दया कर रहम कर कृपा कर मैनू बख्श लै। एक एक की पीर पछाने, कट कट के पट पट की जाने, हर एक दे दिल दी जानदा है, हर एक कट कट के जानदा है। तुसी सोचो जदों बेईमानी करदे होवांगे जानदा होएगा कि नहीं। एक वारां गुरसिख एक नूं समझा रहे सी कि चौंकड़ा मार के नाम जपदे हो ना, आप जी भी बंदगी करदे हो, ते जदों नाम जपदे हो ते कई वारां हुंदा है कि अंदर आलस बन जांदा, ते मनुख सोचदा है कि चल आलसी सही, देखण वाले नूं ते लगन ही डिया है ना कि मैं बैठा नाम जपदा, बाहर दिखाउण लग पैंदा कि नाम जपदा है, पर कदी सोचिया वह भी देखदा होएगा। दूजे नूं ते धोखा दे सकदे, उहनूं किवें दवांगे? क्यों सतगुरु बार बार कहिंदे ने कि कट कट के पट पट की जाने? क्योंकि एक कर्म है, मन दी एक खेड है। आप जी जदों भी धार्मिक दुनिया चुतरदे हो ना, चाहे पाठ करो चाहे सिमरन करो चाहे प्यारे दे चरना ते सीस रखो, उत्थे एक फजूल कर्म असी करदे हाँ कि दिखावा करन लग जाने। पहला तो सोचते हाँ कि करांगे, कई दिन सोचा है कि करांगे, हुंदा नहीं है, सोची जाने हाँ करांगे, कल करांगे परसों करांगे, जे करदे भी हाँ तो सिर्फ दिखावा करन लग जाने, विचारां च उतर जाने, उन्हूं पूरा करदे नहीं आ कोशिश करके। ते सतगुरु कहिंदे ओ जानदा है तेरी, ना करेगा तां वी जानदा है। लोग कह सकदे ने वेख के तैनूं कि तू भगत हो गया, बड़ा चौंकड़ा है, बड़े घंटे बैठदा है, पर उन्हूं ते पता है, वो ते कट कट के अंतर की जानते। ते फिर हुंदा की है, बह बह के विखा विखा के प्राप्ति कुछ नहीं हुंदी, ते थोड़े समय बाद मन निराशा च चलिया जांदा, ते अंदर नास्तिकता हुंदी है, बाहरों देखण नूं आस्तिक हुंदा है, ते फिर सारी उम्र भेख करदा रहिंदा, पखंड करदा रहिंदा। ते सतगुरु फिर ये भी कहिंदे, भेख दिखाए जगत को लोगन को बस कीन, ते अंतकाल काथी कटेओ बास नरक मोलीन। इस करके जिन्ना भी करो पूरी ईमानदारी दे नाल पूरी कोशिश करे, आप जी हुणे बैठे हो ना, ते चौंकड़ा मार के पूरे मन ना करो, हुणे गुरसिखा ने कीर्तन करना जा नाम जपना, ते तुसी ओ नाम ना पूरी कोशिश करो प्यारे ना आवाज मारन दी। दूजी गल, जोर भी नहीं लाउणा, जतन करना है जोर नहीं, एक जतन हुंदा है कि कोशिश करनी, एक हुंदा है जोर के छेती होवे छेती होवे, हुंदा क्यों नहीं हुंदा क्यों नहीं, नहीं बिल्कुल रिलैक्स बह के अपने प्यारे नूं ध्यान च रख के जोर लाओगे ना, आ जिहड़ा है ना इन्हें चलना नहीं, ये शक्ति है। तो कई देखिया बहुता नाम ते जोर ला ला के जपदे ने, बाद च कमलियां भी मारन लग पैंदे कई वार, क्योंकि जोर बहुत लाया है। तो जोर ते हंकार लाउंदा है, प्रेम कदों जोर लाउंदा, प्रेम जोर लाउंदा है कदी?
आप जी ने प्रेम ना पिता को बहना होवे ते जोर लगदा है। हां कोई चीज ओदे को कढ़ाउणी होवे ते फिर जिद करनी पैंदी, कुछ लैके ओदे को मंग होवे ते फिर जिद करनी पैंदी, ओदे को बहन वास्ते ते कुछ भी नहीं करना पैंदा, सिर्फ बहना पैंदा है ते बहन दा जतन करना पैंदा है कि बह जावां, उदम करना पैंदा है। इस करके सतगुरु बार बार कहिंदे ने ते ये बड़ा वड्डी अड़चन है। नाम जपन वालियां दे गाड़ी सब तो पहली इहो ही अड़चन है कि जां ते वखावा करन लग जांदे जां विचारां च ही होए रहिंदे, सोची जांदे करांगे, कदी कदाई किते सतगुरु रंग पक्ष दे मन टिकदा है ते आनंद मिलदा, सतगुरु दी याद च आनंद मिलदा है। कई बार कई बहुते गुरसिख आनंद मिलता है ना, फिर आनंद के पिछे दौड़ पैंदे, आनंद नू कुट के पकड़न की कोशिश करदे, जिन्ना कुट के पकड़दे ने उन्ना ही हथों निकलता जांदा। देखिया ना आप जी ने कई बार माणिया होएगा, सबना ने माणिया होएगा ये गल नू, ते विरला ही कोई है जिन्हें नहीं माणिया होएगा। नाम सिमरन करदे हो प्यारे दी याद च बनदी है, प्यारा चित आउंदा है ते आनंद बनदा है। हुण तुसी प्यारे नू छड़ के आनंद दे मगर पए ते आनंद टिकना नहीं, तुसी लख जतन कीता कि कल वाला आनंद आवे, कल वाला आनंद आवे, नहीं आउणा, क्योंकि वह परमात्मा दी याद च आउंदा है, कौन समझावे। आनंद नू खोजदिआं आनंद नहीं मिलदा, अपने प्यारे नू याद कीतिआं आनंद मिलदा है। ते परवाह ही ना करो, जेड़ा मिलना है आप जी नू वो देण वाले सतगुरु ने, तुसी सिर्फ प्यारे को बहन दा जतन करो, सब कुछ मिलेगा। आप जी एक पल दा कहिंदे हो सदीवी आनंद मिलेगा, सिर्फ अपने प्यारे तो बहना ते दिखावा ना करना। बड़े गुरसिख पटक गए इस दिखावे दे विच, बेअंत आप जी भी पटक ना जाना। आओ प्यारे नू दो मिनट लई पुकारीए ते जतन करना, बिल्कुल रिलैक्स होके अपने साहिब डाढ़े को बह जाना ते पुकारना, बस जोर लाउण दी कोई गल नहीं, सिर्फ बहण दा उदम करना, हिम्मत करनी, हे प्यारे साहिबा दया करी। वाहे गुरु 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 धन धन गुरु गोबिंद पातशाह जीओ। हे अकाल पुरख सच्चे पिता, सानू बख्श लेना, असी निदान बच्चे हाँ, वाहिगुरु बख्श लेना, तू आप दया करके रहम करके सानू अपने चरणा ना जोड़ लेना, वाहिगुरु
ਬੇਅੰਤ ਪੁੱਲਾਂ ਬੇਅੰਤ ਦਿਖਾਵੇ ਬੇਅੰਤ ਪਖੰਡ ਤੇਰੇ ਸਿੱਖ ਹੋ ਕੇ ਕਰ ਲਏ ਵਾਹਿਗੁਰੂ ਸਾਨੂੰ ਬਖਸ਼ ਲਈ ਸਾਨੂੰ ਹੇ ਸਤਿਗੁਰੂ ਪਿਤਾ ਕੀ ਵਧਾਈ ਦੇਈਏ ਬਾਬਾ ਜੀ ਦੇ ਜਨਮ ਦੀ ਸਾਹਿਬ ਪਿਤਾ ਕਾਸ਼ ਤੂੰ ਜੀਵਨ ਦੇ ਵਿੱਚ ਉਹ ਰੰਗ ਭਰ ਦੇਵੇਂ ਅਤੇ ਉਹ ਹੀ ਵਧਾਈ ਬਣੇ ਸਤਿਗੁਰੂ ਤੂੰ ਦਿਆ ਕਰੀ ਸਾਡੀ ਭਟਕਦਿਆਂ ਦੀ ਬਾਂਹ ਪਕੜ ਲਈ ਵਾਹਿਗੁਰੂ ਭਟਕਦਿਆਂ ਦੀ ਬਾਂਹ ਪਕੜ ਲਈ ਵਾਹਿਗੁਰੂ ਆਪ ਜੀ ਨੂੰ ਕੋਟ ਕੋਟ ਨਮਸਕਾਰ ਜੋ ਆਪ ਜੀ ਨੇ ਇਹ ਅਹਿਸਾਸ ਬਖਸ਼ਿਆ ਵਾਹਿਗੁਰੂ ਪਿਤਾ ਇਸ ਅਹਿਸਾਸ ਦੇ ਵਿੱਚ ਬਿਰਹਾ ਵੀ ਬਖਸ਼ ਦੇਣਾ ਵੈਰਾਗ ਵੀ ਬਖਸ਼ ਦੇਣਾ ਜਤਮ ਉਦਮ ਵੀ ਬਖਸ਼ ਦੇਣਾ ਵਾਹਿਗੁਰੂ ਦਿਆ ਕਰਨੀ ਬੇਅੰਤ ਪੁੱਲਾਂ ਸ਼ਮਾ ਕਰ ਦੇਣਾ ਆਓ ਗੱਜ ਕੇ ਬੁਲਾਈਏ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ